अरे रब्बा, हाय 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 रब्बा, यानी फर्क नहीं पड़ा ना ना मैं कोई फर्क नहीं हैगा, मेरी तो जान टूटी जाती है, मैं तो लगता ना हूं जान जाओ मेरी, इन्ना बुरा हाल है, कोई हल कर दो दवाई का। हल करा की तो लिया मां के सब तो पहला तेन पता रहेगा, सब तो पहला पहला खड़ी बैठा मैं, मैं इस टाइम केड़ा पैसे दे दूंगा रब्बा, हूं की करा मैं, कितने कितने कर ला कोई हिला, वो की हिला करा किदे कोले जामा, समझ नहीं आ रहा। चल ठीक है, तू आराम कर, मैं देखदा गा जी नी करदा, तेन चंगी दवाई दवावा, गरीबी का मार दिंदी आ बंदे नू, उत्तों बिमारी मार दिंदी आ, गरीब को दोनों चीजा नहीं आनी चाहिए, जो गरीबी है तो गरीबी रहे कली बीमारी ना आवे, जो गरीब कोई बीमारी आ जाती है ना गरीब तो भी मारा जाता है। चल कोई ना, मैं जाना किसी को मंग तंग के लियाना, तेन तो दवाई किमें ना किमें करके दवाऊंगा, क्या तू पै क्या, कोई ना मैं करदा कोई ना कोई हीला, की करा दे परमात्मा तू ही साथ दे दे, कोई क्या गरीबी है किसी पे ना आवे, दस कोई मैंने राह दिखा दे, मैं की तो पैसे मंगा हूँ, सब तो पहली खड़ी बैठा सब का कर्जा ही हाँ, हाय ओ रब्बा, चल चल किसी ना किसी तो लेने पैन गए, हाय ओ रब्बा, कहने किसी नू गरीबी भी ना दे, आए ओए भाई जी, भाई जी जी, आ गया भाई, केड़ा है, आ गए जी, आ गए, आ जा गाने, आ जा अंदर ही बैठा गा, आ गया जी, आ गया, ओ लंगा लंगा भाई गा, आ जा, अच्छा चरना गा हो जी, ठीक है इधर बह जा, इधर थले बह जा, किवें आया सी, मैं गरीबा दा की हुंदा जी, पैसे वास्ते आया सीगा, थोड़ा ही होर दे देंदे, ओ तू तां ओही रोंदा रहना यार, पहले इन्ने बारी पैसे दित्ते तैनूं, तू ओही मोड़े हैगे, ओ मोड़ देंगे जी, घर वाली बाजी ढिल्ली आ, घर वाली ढिल्ली आ, दवाई दवूई दवा दे चंगी कोई, दवाई दवाउणी आई तां ही छोटे कोले आया सीगा, तू ऐ कर बाहर बैठ ते मैं आउणागा, दिंदा तैनूं पैसे, ठीक है जी, कम नहीं धंधा नहीं, एडा हट्टा कट्टा हैगा, तू कम कर ला कोई, पैसे मंगन आ जाते हैं, चल जामा इतना टाला बठना ही पेगा, मामा खड़ा है इतना, नहीं इतनी बैठा रू सारा दिन, पहला नहीं मोड़े इन्हें, अंदर तैयार व्यार भी नहीं होते, सरदार कहता क्या बार च बह जा, गरीब बंदे भाई बार च बह जाने होर की आ, सच ने सच ही कहा, ऐसी गरीबी किसी ने ना दे, हाय ओ रब्बा, ओ सरदार जी, ओहो लै आ कहना गेट ते बह जा, मैं तो हुण गेट ते बैठी रह गया, वो लैके मोटरसाइकिल आए लंघ गया, हुण की करना चाहने, घंटा पहला हो गया इत्थे बैठे नूं, चल फिर आ जाएंगे होर की है, आप हूँ कहदा आप गुस्सा करके करांगे, ये की है लोड़ तो आप चाहने,
मोटरसाइकिल लेके लंघ गया मैं उठे ही रह गया गरीबा दी केड़ा सुनदा कोई नहीं सुनदा हाय रब्बा हजे टाइम कोई ऐ करे हाय जान तक गई मेरी ता बैठी हो हाय मैं तो कहनी हाँ बस रब ने मैनू मौत दे दे ओ मौत क्यों दे दे हाँ आ जिंदगी नाल तो मौत दे दे नाले तू औखा होया फिरदा हैगा अब मैं की कर लूं कोई थब्बा को कहंदे पिया हैगा दस इन्ना च नहीं आराम आउंदा फड़ा दे मैं तो बैठा नहीं आंदा गोली कदी जेड़ी हैगी है फड़ा दे परा ले ला तेन ने ला कट्ठा ही है चंगा कोई रहा है तो ला है यार तू पाए ना केरा ना उधर कोई जाके होना मेनू आराम आऊगा ठीक है छेती आज ही करे आज बस तू किरा लेगा ना कोई आराम कर ले रब्बा आता चल बढ़िया हो गया है ना 15 दिन ने डेट देती नहीं कॉल तक किन्नी करी जांदे आपा वो तो है ऑपरेशन ते कराउना ही पऊगा कुछ नहीं हुंदा टेंशन ना लो हुन आपा पैसे दा इंतजाम कर लिया बस करा लांगे तो फिर हुन हां कराउना ते पऊगा नहीं फिर तन्नू पता ही है की बीमारी बढ़ जांदी है मेरे को बस तेन पता तो है काजी दौड़ मसीता ताई वो गरीब बंदे का कौन तेरी सहारा तकदा होना जो लोड़ पैंदी है ठीक है पैसे
ਜਿਸੇ ਮੈਂ ਤਾਂ ਆਪਰੇਸ਼ਨ ਕਰਾਉਣਾ ਮੈਂ ਤਾਂ ਡਾਕਟਰ ਕੋਲ ਹੁਣੀ ਆਇਆ ਸੀ ਠੀਕ ਨਹੀਂ ਹੋਇਆ ਜੀ ਕਿੱਥੇ ਹੋਇਆ ਕੋਈ ਨਾ ਬਈ ਛੱਲਾ ਜਾ ਪਾਉਣਾ ਪਊਗਾ ਦੱਸਿਆ ਜੀ ਮੈਨੂੰ ਕਦੋਂ ਆਉਂਦੇ ਨੇ ਕਿ ਬਾਹਰ ਢਿੱਲਾ ਹੋਇਆ ਪਏਗਾ ਹਾਂ ਚੰਗੇ ਬੰਦੇ ਤੇ ਮਹਾਰੱਬ ਵਿਵਸਥਾ ਪਾਉਂਦਾ ਹੈ ਹੋਰ ਤਾਂ ਕਰਕੇ ਮੈਂ ਤਾਂ ਆਪਦੇ ਰਿਪੋਰਟਾਂ ਜੀ ਸਾਰੀਆਂ ਕਰਾ ਕੇ ਲੈ ਆਵੇ ਤਾਂ ਬਈ ਛੱਲਾ ਤਾਂ ਫਿਰ ਕਰਾਉਣਾ ਪੈਂਦਾ ਸਰਦੇ ਨਹੀਂ ਜਦੋਂ ਹੋਰ ਤਾਂ ਕਰਕੇ ਨਹੀਂ ਪੈਸੇ ਨਾਲ ਤੇਰਾ ਮੈਂ ਕਰ ਦਿੰਦਾ ਹਲ ਪੈਸੇ ਤਾਂ ਸਾਰੇ ਉਹਦੇ ਤਾਂ ਆਪਦਾ ਕੀ ਦੇ ਆਪਾਂ ਕਿਹੜਾ ਕੋਈ ਜਾਣਦੇ ਇਹਨੂੰ ਹਾਂ ਤਾਂ ਕਰਕੇ ਨਹੀਂ ਤੈਨੂੰ ਮੈਂ ਜਵਾਬ ਹੀ ਨਹੀਂ ਦਿੰਦਾ ਸੀ ਮੈਂ ਫਿਰ ਤੂੰ ਐਂ ਕਰ ਲਾ ਉਹ ਜਿਹੜਾ ਮੇਰਾ ਚਾਰ ਵਜੇ ਸਵੇਰ ਥਾਂ ਲੱਗਦਾ ਤੇਰੇ ਨਾਲ ਉਹ ਲੈ ਲਾ ਤੂੰ ਅੱਜ ਤੇਰੀ ਚੀਜ਼ ਬਣ ਜੂਗੀ ਉਹ ਤੇਰੀ ਗੱਲ ਠੀਕ ਆ ਪੈਸੇ ਹੋਣਗੇ ਫੇਰ ਹੀ ਤੈਨੂੰ ਦਊਂਗਾ ਮੈਂ ਉਹ ਪੈਸੇ ਦੀ ਕਿੱਡੀ ਗੱਲ ਆ ਮੈਨੂੰ ਐਂ ਵੀ ਕਿਹੜਾ ਇਲਾਜ ਹੋਈ ਮੇਰੇ ਘਰ ਵਾਲੀ ਵੱਜ ਜੂਗੀ ਦੋ ਵਾਰੀ ਜੇ ਦੇ ਦੀ ਮੈਂ ਤਾਂ ਐਂ ਕਰ ਸਕਦਾ ਗਾ ਤੇਰੇ ਕਿਹੜਾ ਕਿਸੇ ਪੈਸੇ ਭੱਜਦੇ ਤਾਂ ਉਹਨੂੰ ਹੁੰਦਾ ਭਾਈ ਜਿਹਦਾ ਡਰ ਹੋਵੇ ਉਹ ਤੇਰੀ ਗੱਲ ਠੀਕ ਆ ਪਰ ਮੈਨੂੰ ਕੀ ਪਤਾ ਹੁਣ ਕਿੰਨੇ ਲੱਗਣਗੇ ਪੈਸੇ ਤਾਂ ਹੈਗੇ ਆ ਪੰਗਾ ਤਾਂ ਐਂ ਹੁਣ ਆਪਰੇਸ਼ਨ ਵਾਲਾ ਡਾਕਟਰ ਤੋਂ ਜੇ 5 ਲੱਖ ਹੋਊਗਾ 7 ਲੱਖ ਲੱਗਦਾ ਉਹ ਤੂੰ ਤਾਂ ਫੇਰ ਵੀ ਕਰ ਦੇਈਂ ਖੱਬਾ ਸੱਜਾ ਤੈਨੂੰ ਕਿਹੜਾ ਕੋਈ ਜਵਾਬ ਦਿੰਦਾ ਗਾ ਹੱਕ ਤਾਂ ਹੁੰਦਾ ਹੀ ਆ ਮੇਰੇ ਅੱਗੇ ਨੂੰ ਨਹੀਂ ਦਿੰਦਾ ਕੋਈ ਨਾ ਮੇਰੇ ਅੱਗੇ ਤਾਂ ਚੀਜ਼ ਨਾਲ ਨਹੀਂ ਮਿਲਦੇ ਹੁਣ ਤੈਨੂੰ ਤਾਂ ਵਾਰਾ ਬਿਨਾਂ ਚੀਜ਼ ਤੋਂ ਵੀ ਦੇ ਦੂਗਾ ਕਿਤੇ ਮਰਜ਼ੀ ਫੋਨ ਮਾਰਾਗਾ ਉਹਦੀ ਫੜਾ ਜੂਗਾ ਚੱਲ ਐਂ ਕਰ ਯਾਰ ਕੋਈ ਗੱਲ ਨਹੀਂ ਤੇਰਾ ਮੈਂ ਹੱਲ ਕਰੂੰਗਾ ਤੇ ਅੱਛਾ ਚੱਕ ਲਾ ਕੰਮ ਤਾਂ ਕੀ ਸੀ ਯਾਰ ਹੁਣ ਪੀ ਉਹ ਕਰਕੇ ਆਏ ਸੀਗੇ ਮੈਂ ਰਾਏ ਕਰੂੰਗਾ ਉਹਦੇ ਘਰਦਿਆਂ ਨਾਲ ਜਾਂ ਮੈਂ ਕੀ ਪਤਾ ਸਹੁਰਿਆਂ ਤੋਂ ਮੰਗ ਲਾਂ ਉਹਦੇ ਇੱਥੇ ਤੇ ਫਿਰ ਤੇਰਾ ਹੱਲ ਹੋ ਜੂਗਾ ਨੌਜਾ ਤੇਰੇ ਕੋਲ ਇੰਟਰ ਤਾਂ ਨਹੀਂ ਹੋ ਬਾਪਾ ਇਹ ਇੰਨੇ ਜ਼ਮੀਨ ਜਾਇਦਾਦ ਤੇਰੇ ਕੋਲ ਫਿਰ ਵੀ ਉਹ ਜ਼ਮੀਨ ਜਾਇਦਾਦ ਕਿੱਥੇ ਆ ਲਿਮਟਾਂ ਲਈ ਬੈਠਾ ਪਹਿਲਾਂ ਵੀ ਲਾਉਣ ਲਈ ਬੈਠੇ ਆ ਪੰਗਾ ਨੇ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ ਪਈਆਂ ਬਈ ਇੱਕ ਤਰ੍ਹਾਂ ਦਿਖਾਵੇ ਹੀ ਆ ਲਿਫਾਫਾ ਇੱਕ ਤਰ੍ਹਾਂ ਹਵਾ ਭਰੀ ਕੀ ਖਾਲੀ ਆ ਲੋਕਾਂ ਨੂੰ ਆਏ ਆ ਬਸ ਭਰਾ ਸਾਨੂੰ ਤਾਂ ਹੀ ਆ ਵੀ ਤੇਰੇ ਕੋਲ ਹੈਗੇ ਤਾਂ ਹੀ ਆਏ ਸੀਗੇ ਉਹ ਨਹੀਂ ਕਿੱਥੇ ਪਹਿਲਾਂ ਲਿਮਟ ਕਰਾਈ ਬੈਠਾ ਮੈਂ ਇੱਕ ਲਾਉਣ ਕਰਾਈ ਬੈਠਾ ਤੈਨੂੰ ਪਤਾ ਘਰ ਪਾਇਆ ਲਾਉਣ ਲੈ ਕੇ ਪਾਇਆ ਕਿਸ਼ਤਾਂ ਮੈਂ ਹਾਂ ਉਤਰਦੀਆਂ ਤਾਂ ਹੀ ਟੈਨਸ਼ਨ ਨਾਲ ਤਾਂ ਆਹ ਬਿਮਾਰੀ ਲੱਗੀ ਹੈ ਜੇ ਟੈਨਸ਼ਨ ਨਾ ਹੁੰਦੀ ਤਾਂ ਬਿਮਾਰੀ ਕਿੱਥੇ ਲੱਗਦੀ ਚੱਲ ਇਹ ਤਾਂ ਚੱਲਦੇ ਰਹਿੰਦਾ ਕਰਜ਼ੇ ਕੁਰਜ਼ੇ ਤਾਂ ਲੈ ਜਾਂਦੇ ਬੰਦਾ ਠੀਕ ਚਾਹੀਦਾ ਕਰਜ਼ੇ ਕੁਰਜ਼ਿਆਂ ਦੀ ਕਿੱਡੀ ਗੱਲ ਹੁੰਦੀ ਹੈ ਤੇ ਮੈਂ ਤੇਰਾ ਹੱਲ ਕਰੂੰਗਾ ਮੈਂ ਆਪਦੇ ਸਹੁਰਿਆਂ ਤੋਂ ਮੰਗ ਲੂੰਗਾ ਯਾਰ ਵੀ ਜਾਂ 4 ਪੈਸੇ ਮੇਰੇ ਬਣਦੇ ਆ ਤੁਸੀਂ ਦੇ ਦਿਓ ਉਹਦਾ ਅਗਲਾ ਠੇਕਾ ਉਹ ਤੁਸੀਂ ਲੈ ਲਿਓ ਚੱਲ ਤੂੰ ਕਰ ਲਈ ਗੱਲ ਕਰਕੇ ਗੱਲ ਫਿਰ ਮੈਨੂੰ ਦੱਸ ਦੇ ਤੂੰ ਹਾਂ ਦੱਸ ਦੂੰਗਾ ਠੀਕ ਹੈ ਹਾਂ ਇਹ ਸੋਚਦੇ ਹਾਂ ਆਪਾਂ ਕਰੀਏ ਹੱਲ ਪਾਗਵਾਨੇ ਉਰੇ ਆ ਹਾਂਜੀ ਦੱਸੋ ਗੱਲ ਤਾਂ ਐ ਹੋ ਗਈ ਪੈਸੇ ਲੈਣ ਆਏ ਚਰਨ ਬਾਈ ਅੱਛਾ ਮੈਂ ਮੇਰੇ ਕੋਲ ਤਾਂ ਹੈ ਨਹੀਂ ਪੈਸੇ ਕਿਉਂ ਮੈਂ ਹੁਣ ਡਾਕਟਰ ਨੂੰ 4 ਰੁਪਏ ਆਪਦੇ ਕੋਲ ਚਾਹੀਦੇ ਆ ਡਾਕਟਰ ਕੀ ਪਤਾ ਵੱਧ ਮੰਗ ਲੇ ਹਾਂਜੀ ਇਹ ਤਾਂ ਹੈਗਾ ਹੀ ਆਪਰੇਸ਼ਨ ਦਾ ਕੰਮ ਹੈ ਹਾਂ ਗੱਲ ਐ ਆ ਉਹ 4 ਪੈਸੇ ਵੀ ਵੇਚਦਾ ਕਿਹੜਾ ਆਪਾਂ ਦੇ ਨਾਲ ਨਹੀਂ ਲੱਗਦਾ ਰੂੜੀ ਦਾ ਹਾਂ ਹਾਂ ਉਹ ਵੇਚਦਾ ਕਹਾਂ ਕਿਸ ਆਪਾਂ 2 ਵਾਰੀ ਦੇ ਦੋ ਪੈਸੇ ਹਾਂ ਉਹ ਤਾਂ ਲੋਟ ਆ ਆਪਾਂ ਨੂੰ ਹਨਾ ਨਾਲ ਥਾਂ ਬਣ ਜੂ ਆਪਣੇ ਰਲ ਜੂਗਾ ਹਾਂ ਅੱਗੇ ਜਵਾਕਾਂ ਦੇ ਲੋਟ ਆ ਜੂਗਾ ਹੋਰ ਹੁਣ ਉਧਰ ਘਰ ਵਾਰ ਪੈਂਦਾ ਵਧੀਆ ਬਾਗਲ ਬੁਕਲ ਵੱਜੀ ਜੂ ਹਾਂ ਤੈਂ ਕਰ ਮੰਮੀ ਡੈਡੀ ਨੂੰ ਪੁੱਛ ਲੈ ਪੈਸੇ ਥੋੜੇ ਮੋਟੇ ਕਰ ਲੈਣੀ ਹੈ ਜੀ ਹਾਂ ਉਹਨੂੰ ਪੁੱਛ ਲੈ ਬਈ ਐਂ ਕਰਕੇ ਜ਼ਮੀਨ ਬਣਦੀ ਆ ਉਸ ਤੁਸੀਂ ਦੇ ਦੋ ਕੁਛ ਅਸੀਂ ਦੇ ਦਾਂਗੇ ਮੈਂ ਬਾਕੀ ਆਏ ਆ ਜੀ ਮੌਕੇ ਨਾਲ ਹੀ ਬਣਦਾ ਹੁੰਦਾ ਥਾਂ ਤਾਂ ਹਾਂ ਮੌਕੇ ਹੀ ਹੁੰਦਾ ਤੇ ਕਿਹੜਾ ਮੌਕਾ ਸੰਭਾਲ ਗਿਆ ਠੀਕ ਆ ਜੇ ਖੁੰਝ ਗਿਆ ਫਿਰ ਤਾਂ ਕੀ ਗੱਲ ਹਾਂ ਚੱਲ ਕੋਈ ਨਾ ਮੈਂ ਪੁੱਛਦੀ ਹਾਂ ਜੀ ਹਾਂ ਪੁੱਛ ਲੈ ਕਰੋ ਤੁਸੀਂ ਰਾਮ ਚੱਲ ਆ ਵੀ ਵਧੀਆ ਜੇ ਮਿਲ ਜਾਣ 4 ਰੁਪਏ ਕਿਆ ਫਰਕ ਬਸ ਗੋਲੀ ਨਾਲ ਕੋਈ ਫਰਕ ਨਹੀਂ ਪਿਆ ਹੈਗਾ ਬਸ ਨਸ਼ਾ ਜਿਹਾ ਹੋ ਗਿਆ ਸੀ ਮਾੜੀ ਜਿਹੀ ਅੱਖ ਲੱਗ ਗਈ ਸੀ ਪੈ ਗਈ ਸੀਗੀ ਫਿਰ ਉਹੀ ਹਾਲ ਹੈਗਾ ਮੇਰਾ ਕੋਈ ਕਿਸੇ ਪਾਸੇ ਹੱਲ ਹੁੰਦਾ ਕਿ ਨਾ ਉਹ ਕਿਸੇ ਪਾਸੇ ਨਹੀਂ ਹੋਇਆ ਮੈਂ ਤਾਂ ਉਹਦੇ ਕੋਲੇ ਵੀ ਗਿਆ ਸੀਗਾ ਹਾਂ ਚੰਨੀ ਕੋਲੇ ਅੱਛਾ ਉਹ ਵੀ ਵਿਚਾਰਾ ਇਹਨੂੰ ਕਹਿ ਕੇ ਕਿਹੜਾ ਹੁੰਦਾ ਰਾਜਵੀਂ ਦੇ ਅੱਗੇ ਕਹਿੰਦਾ ਤੈਨੂੰ ਜਵਾਬ ਦਿੱਤਾਗਾ ਹਾਂ ਉਹ ਵੀ ਬਾਲਾ ਬਿਮਾਰ ਹੋਇਆ ਪਿਆ ਕਹਿੰਦਾ ਆਪਰੇਸ਼ਨ ਕਰਾਉਣਾਗਾ ਹਨਾ ਅੱਛਾ ਹਾਂ ਮੈਂ ਟੋਕ ਦੀ ਸ਼ਿਕਾਇਤ ਆ ਕੋਈ ਤੈਨੂੰ ਮੈਂ ਆਖਿਆ ਸੀ ਨਾ ਕਿਸੇ ਪਾਸੇ ਹੱਲ ਹੁੰਦਾ ਨੀ ਬਥੇਰੇ ਥਾਂ ਧੱਕੇ ਖਾ ਲਏ ਹੁਣ ਤੂੰ ਬਹਿ ਜਾ ਟਿਕ ਜਾ ਘਰੇ ਬਸ ਇੱਕ ਦਾ ਹੱਲ ਹੈਗਾ ਤੂੰ ਰੂੜੀਆਂ ਵਾਲਾ ਥਾਂ ਵੇਚ ਦੇ ਪਰਾਂ ਉਹ ਮੈਨੂੰ ਆਏ ਸੀਗਾ ਚੱਲ ਵੀ ਕਾਹਨੂੰ ਆਹ ਕਰਨਾ ਗਾ ਚੱਲ ਪਈ ਚੀਜ਼ ਪਈ ਰਹਿ ਜਾਂਦੀ ਹੈ ਚੱਲ ਆਪਣੇ ਕੋਲ ਹੋਰ ਹੈ ਵੀ ਕਿ ਉਹ ਤੋਂ ਲੈਣਾ ਹਾਂ ਬਸ ਉਹ ਵੀ ਵੇਚ ਦੇ
ਵੇਚਾਂਗੇ ਕਰੂੰ ਜੇ ਤੈਨੂੰ ਕੁਛ ਹੋ ਗਿਆ ਤੇ ਫਿਰ ਆਪਾਂ ਮਾਇਆ ਥਾਂ ਤੋਂ ਕੀ ਕਰਾਉਣਾ ਥਾਂ ਨੂੰ ਵੀ ਚੱਟਣਾਗਾ ਬਸ ਨਾਲੇ ਤਾਂ ਮਾੜਾ ਮੋਟਾ ਕਰਜ਼ਾ ਨਿਕਲੂਗਾ ਕੋਈ ਕਰਜ਼ਾ ਲੈ ਜੂਗਾ ਮਾੜਾ ਮੋਟਾ ਦੇਣ ਲੈਣਾ ਨਾਲੇ ਕੋਈ ਦਵਾਈ ਬੂਟੀ ਦਾ ਹੱਲ ਹੋ ਜੂਗਾ ਉਹ ਆਏ ਚੱਲ ਦਵਾਈ ਤੇਰੇ ਚੱਲੀ ਆ ਜਾਓ ਤੂੰ ਤਾਂ ਠੀਕ ਹੋ ਜਾਏਂਗੀ ਬਸ ਫਿਰ ਆਹੀ ਕੰਮ ਹੱਲ ਹੈ ਹੋਰ ਤਾਂ ਕੋਈ ਹੱਲ ਨਹੀਂ ਦਿੰਦਾ ਹੈਗਾ ਕਿੰਨਾ ਕਿੰਨਾ ਕੁ ਕਰਜ਼ਾ ਚੜਾਵੇਗਾ ਤੂੰ ਕਿਹਦਾ ਕਿਹਦਾ ਲੈਣਾ ਦੇਣਾ ਪਤਾ ਉਹਨੇ ਸਿਰ ਦੇ ਵਾਲ ਜਿੰਨਾ ਕਰਜ਼ਾ ਬਣ ਗਿਆ ਆਪਣੇ ਜਿੰਮੇ ਹੋਰ ਕੋਈ ਹੱਲ ਨੀ ਮੈਨੂੰ ਬਥੇਰੇ ਥਾਂ ਭਕਾਈ ਕਰ ਲਈ ਆਪਾਂ ਥਾਂ ਦੀ ਕੀ ਗੱਲ ਕਰਦੇ ਤੂੰ ਥਾਂ ਥਾਂ ਚ ਮੈਂ ਤੇਰੇ ਬਿਨਾਂ ਕਹੀ ਜਾਨੀ ਨੂੰ ਕਹਿਤਾ ਸੀਗਾ ਭਾਈ ਜੇ ਨਹੀਂ ਬਣਦੇ ਮੇਰਾ ਥਾਂ ਰੱਖ ਲਾ ਤੂੰ ਮੈਨੂੰ ਪੈਸੇ ਦੇ ਦੇ ਅੱਛਾ ਹੈ ਉਹ ਕਹਿੰਦਾ ਸੀ ਮੈਂ ਰਾਇ ਕਰਕੇ ਦੱਸੂਗਾ ਤੈਨੂੰ ਘਰੇ ਬਾਕੀ ਸਿਰੇ ਉਹ ਜੀਵਨ ਨੂੰ ਪੁੱਛ ਲਾਂਗੇ ਜੇ ਜੀਵਨੇ ਰੱਖਣਾ ਉਹਦੇ ਕੋਲ ਵੀ ਪੈਸੇ ਹੈਗੇ ਆ ਆਪਾਂ ਤਾਂ ਪੈਸੇ ਲੈਣੇ ਆ ਕੋਈ ਮਰਜ਼ੀ ਲੈ ਲੇ ਚਾਹੇ ਚੰਨੀ ਲੈ ਲੇ ਚਾਹੇ ਜੀਵਨ ਲੈ ਲੇ ਨਾ ਹੀ ਲੈਣਗੇ ਫਿਰ ਕਿਸੇ ਨੂੰ ਹੋਰ ਦੇ ਦਿਆਂਗੇ ਕੋਈ ਆਪਾਂ ਤਾਂ ਵੇਚਣੀ ਆ ਆਪਣੇ ਮੈਨੂੰ ਤਾਂ ਕੋਈ ਮਰਜ਼ੀ ਰੱਖ ਲੇ ਠੀਕ ਹੈ ਠੀਕ ਹੈ ਜਿਹੜਾ ਮੈਂ ਪੁੱਛ ਲੂ ਚੰਨੀ ਨੂੰ ਵੀ ਪੁੱਛ ਲੂਗਾ ਜੇ ਜਵਾਬ ਤਾਂ ਫਿਰ ਮੈਂ ਜੀਵਨ ਕੋਲੇ ਵਗ ਜੂ ਠੀਕ ਹੈ ਰੋਟੀ ਬਣਾਉਣੀ ਹੈ ਚੰਗਾ ਸੌ ਗਏ ਸੀ ਤੁਸੀਂ ਉਹ ਨੀਂਦ ਜੀ ਆ ਗਈ ਦਵਾਈ ਲੈ ਲਈ ਦਵਾਈ ਚੱਲ ਵਧੀਆ ਕੀਤਾ ਬਾਪੂ ਦਾ ਫੋਨ ਆਇਆ ਸੀਗਾ ਕਹਿੰਦਾ ਲੈ ਜਾਓ ਪੈਸੇ ਫੜ ਕੇ ਉਹਨਾਂ ਦਾ ਖਾਤੇ ਜੀ ਪਾਣ ਦੇ ਨਹੀਂ ਉਹ ਕਹਿੰਦੇ ਕੈਸ਼ ਪਿਆ ਮੇਰੇ ਕੋਲੇ 50,000 ਉਹ ਤਾਂ ਕਹਿੰਦੇ ਫੜ ਕੇ ਲੈ ਕੇ ਜਾਣਾ ਪਊਗਾ ਦੂਜੇ ਕਹਿੰਦੇ ਅਕਾਊਂਟ 'ਚ ਹੀ ਪਾ ਦਾਂਗੇ ਮੌਕਾ ਹੀ ਹੁੰਦਾ ਹੈ ਜੇ ਹੁਣ ਵੇਚਤਾ ਕਿਸੇ ਨੂੰ ਫਿਰ ਮੁੜ ਕੇ ਕਿਸੇ ਨੇ ਹੱਥ ਆਉਣਾ ਨੀ ਗਾ ਹੁਣ ਆਪਦਾ ਬਣ ਜੂਗਾ ਚੱਲ ਵਧੀਆ ਚੱਲ ਪੈਸੇ ਤਾਂ ਉੱਤਰ ਲਾ ਗਏ ਹੁੰਦੇ ਹੀ ਰਹਿੰਦੇ ਨੇ ਚੱਲ ਮਣਾ ਦੇਖ ਸੱਚ ਹੀ ਕਿਹਾ ਰੱਬ ਗਰੀਬੀ ਤਾਂ ਕਿਸੇ ਨੂੰ ਦੇਵੇ ਨਾ ਲਾਈਨ ਵੀ ਪੁੱਛੀ ਚੱਲਦੇ ਅੱਜ ਕੀ ਕਹਿੰਦਾ ਹੈਗਾ ਜੀਵਨ ਆ ਬੈਠਾ ਗਾ ਕਿਵੇਂ ਚੱਲੇ ਠੀਕ ਆ ਜੀ ਵਧੀਆ ਇੱਧਰ ਬੈਠੇ ਚੇਤੇ ਥੱਲੇ ਬੈਠੋ ਲੈ ਭਾਈ ਥੱਲੇ ਬਹਿ ਜਾਂਦੇ ਹਾਂ ਹਾਂ ਕਿਵੇਂ ਆਇਆ ਸੀ ਠੀਕ ਆ ਵਧੀਆ ਮੈਂ ਤਾਂ ਹੀ ਆਇਆ ਤੇਰੇ ਕੋਲੇ ਆਇਆ ਤਾਂ ਮੈਂ ਪੈਸਿਆਂ ਨੂੰ ਸੀਗਾ ਅੱਛਾ ਤੇ ਮੈਂ ਕਹਿੰਦਾ ਸੀ ਮੇਰੇ ਕੋਲ ਜਿਹੜਾ ਥੋੜ੍ਹਾ ਜਿਹਾ ਥਾਂ ਗਾ ਵੀ ਉਹ ਰੱਖ ਲੈਂਦਾ ਤੂੰ ਇੱਥੇ ਬੈਠਦਾ ਹਾਂ ਬੈਠ ਕਿਵੇਂ ਸਮਝ ਨਹੀਂ ਉੱਚੀ ਬੋਲ ਮੇਰੇ ਕੋਲ ਥਾਂ ਨੀ ਸੀ ਚਾਰ ਕਮਰ ਲੈ ਹਾਂ ਹਾਂ ਉਹ ਰੱਖ ਲੈਂਦਾ ਤੂੰ ਅੱਛਾ ਜਿਹੜਾ ਨਾਲ ਲੱਗਦਾ ਗਾ ਹਾਂ ਹਾਂ ਅੱਛਾ ਉਹ ਨਾਲ ਜਿਹੜੇ ਤੇਰੇ ਪਹਿਲਾਂ ਨੇ ਉਹ ਪੂਰੇ ਹੋ ਜਾਣਗੇ ਉਹ ਤੂੰ ਪਹਿਲਾਂ ਵਾਲੇ ਕਿਹੜੇ ਆ ਮਸਾਂ 2,000 3,000 4,000 ਹੋਊ ਇੰਨਾ ਨੀ ਹੈਗਾ ਕੋਈ ਗੱਲ ਹੀ ਨੀ ਮੈਂ ਅੱਛਾ ਕਦੋਂ ਵੇਚਣਾ ਫਿਰ ਕਿਤੋਂ ਮਾਜੇ ਮੈਂ ਤਾਂ ਲੋੜ ਆ ਮੈਂ ਦੱਸ ਕੀ ਭਾਅ ਪੂਆ ਕਰਦਾ ਭਾਅ ਕਰੇ ਜਿਵੇਂ ਤੂੰ ਕਹੀਂ ਉਹਨੇ ਕਰ ਲੈ ਗਰੀਬਾਂ ਨੇ ਕਾਦੇ ਭਾਅ ਹੁੰਦੇ ਜਿਹੜਾ ਚੱਲਦਾ ਤੂੰ ਦੱਸ ਦੇ ਉਹ ਸਾਬ ਨਾਲ ਪੈਸੇ ਦੇ ਦੇ ਮੈਂ ਤਾਂ ਗਰੀਬ ਬੰਦਾ ਜਦੋਂ ਵੱਧ ਦੇ ਤੇਰੇ ਨਾਲ ਲੱਗਦਾ ਤਾਂ ਵੀ ਨੀ ਉਹ ਕੋਈ ਗੱਲ ਹੀ ਨੀ ਚਾਰ ਬੈਸਦੇ ਆ ਹੈ ਹਾਂ ਅੱਛਾ ਅੱਛਾ ਤੁਸੀਂ ਦੋ ਬੰਦੇ ਹੋਗੇ ਜਾਂ ਤੇਰੇ ਨਾਲ ਲੱਗਦਾ ਜਾਂ ਚੰਨੀ ਦੇ ਨਾਲ ਲੱਗਦਾ ਉਹ ਚੰਨੀ ਨੂੰ ਕੀ ਕਰਨਾ ਯਾਰ ਡਿਫਾਲਟਰ ਬੰਦਾ ਉਹ ਸਾਰਾ ਦਿਨ ਤਾਂ ਬਿਮਾਰ ਪਿਆ ਰਹਿੰਦਾ ਤੈਨੂੰ ਕਿੱਥੋਂ ਪੈਸੇ ਦੇ ਦੂ ਉਹ ਜਾਂ ਫਿਰ ਤੂੰ ਰੱਖ ਲਾ ਫਿਰ ਹਾਂ ਕਦੋਂ ਵੇਚਣਾ ਫਿਰ ਨਾ ਮੈਂ ਤਾਂ ਵੇਚਣਾ ਹੀ ਆ ਮੈਂ ਜਦੋਂ ਮਰਜ਼ੀ ਤੇ ਆ ਗੱਲ ਪਾਇਆ ਮੈਂ ਤਾਂ ਉਹਦੀ ਦੇ ਦੂੰਗਾ ਉੱਠੇ ਲਾਉਣਾਗਾ ਚੱਲ ਆਪਾਂ ਕਰਦੇ ਆ ਕਾਗਜ਼ ਪੱਤਰ ਤਿਆਰ ਹੁਣ ਦੱਸ ਤੈਨੂੰ ਲੋੜ ਹੈਗਾ ਇਹ ਪੈਸੇ ਮਾੜੇ ਮੋਟੇ ਦੇ ਦੇ ਚੱਲ ਮੈਨੂੰ ਆਹੀ ਮੈਂ ਦਵਾਈ ਦਵੂਈ ਦਵਾ ਦੂੰਗਾ ਚੱਲ ਆਹ 2,000 ਰੁਪਏ ਲੈ ਯਾਰ ਤੂੰ ਹੋਰ ਚਾਹੀਦਾ
ਚਲ ਫਿਰ ਮੈਂ ਦੋ ਨਾਲ ਲਾ ਲੂ ਨੰਬਰ ਦੂਜੇ ਫਿਰ ਮੈਨੂੰ ਉਦੋਂ ਦੇ ਦੇਈ ਆਪਾਂ ਤੇਰੇ ਨਾਲ ਕਰਾ ਦੇਵਾਂਗੇ ਬਸ ਠੀਕ ਹੈ ਆ ਜੀ ਤੂੰ ਕੋਈ ਗੱਲ ਨਹੀਂ ਠੀਕ ਹੋਰ ਚਾਹ ਪਾਣੀ ਪੀਏਗਾ ਨਾ ਨਾ ਕਾਹ ਦੇ ਲੋੜ ਨਹੀਂ ਇਹਨਾਂ ਬਹੁਤ ਧੰਨਵਾਦ ਕੋਈ ਗੱਲ ਨਹੀਂ ਮਹਾਂ ਲੈ ਚਲ ਇੰਨੀ ਬਹੁਤ ਆ ਚੀਜ਼ ਤੇ ਪੈਸੇ ਮਿਲ ਜਾਣਾ ਚਲ ਮੇਰੇ ਘਰ ਦੀ ਬਾਤ ਜੂਗੀ ਹਾਂ ਤੋਂ ਕਿਰਾਂ ਥਾਂ ਤਾਂ ਇੱਥੇ ਰਹਿ ਜਾਣਗੇ ਆਹੋ ਚਲ ਵਧੀਆ ਵਿਹਲਾ ਬਹਿ ਕੇ ਖਾਈ ਟੌਰ ਨਾਲ ਤੈਨੂੰ ਕੀ ਲੋੜ ਆ ਠੀਕ ਹੈ ਫਿਰ ਮੈਂ ਕੋਈ ਗੱਲ ਨਹੀਂ ਉਹਦੀ ਵਿਚਾਰ ਨਾਲ ਜਾ ਜੂੰਗਾ ਬਸ ਠੀਕ ਹੈ ਕੱਲ ਨੂੰ ਕਰਦੇ ਆ ਕਾਗਜ਼ ਪੱਤਰ ਤਿਆਰ ਆਪਾਂ ਠੀਕ ਹੈ ਜੀ ਠੀਕ ਹੈ ਅੰਧਿਆਰਾ ਆ ਗਿਆ ਤਾਂ ਅਸੀਂ ਮਲਾਂਗੇ ਜਿਹਾ ਸਾਹਮਣੇ ਟਰੈਫਰ ਤੇ ਰਹਿੰਦਾ ਸੀਗਾ ਅਸਲੀ ਗੱਲ ਤਾਂ ਆਹ ਆ ਗਈ ਹੋਰ ਵੇਚ ਕੇ ਭਰਾ ਕਰ ਦੱਸ ਵੀ ਕਿਤੇ ਧਰਕੇ ਲੈ ਜਾਣਾ ਘਰ ਤੇਰੀ ਬਿਮਾਰ ਰਹਿੰਦੀ ਹੈ ਕੰਮ ਨਹੀਂ ਕਰਦਾ ਟੱਕਾ ਨਹੀਂ ਕਰਦਾ ਗੱਲ ਹੀ ਕੋਈ ਨਹੀਂ ਮਹਾਂ ਰੁਪਈਏ ਦਾ ਮੈਂ ਹੋਰ ਲੈ ਜਾਂਦਾ ਤੂੰ ਐਡੀ ਗੱਲ ਸੀ ਆਪਾਂ ਕਿਹੜਾ ਪੈਸੇ ਦੇਣੇ ਹੈ ਬਣ ਗਈ ਮੁਰਗੀ ਫਸ ਗਈ ਹੁਣ ਲੈ ਲੈ ਹੁਣ ਟੋਰਨਾ ਪੈ ਕਰ ਸ਼ੋਪਿੰਗ ਕਰਕੇ ਨਾ ਆਨਲਾਈਨ ਹੁਣ ਕੁਛ ਨਾ ਕੁਛ ਮੰਗਾ ਆ ਗਿਆ ਕੀ ਬਣਿਆ ਬਣਨਾ ਕੀ ਆ ਜੀਵਨ ਤਾਂ ਫਿਰ ਵੈਸੇ ਬਾਰੇ ਥੋੜੇ ਦਿੰਦਾ ਗਾ ਅੱਛਾ ਫਿਰ ਤੂੰ ਤੇ ਚੰਨੀ 4 ਲੱਖ ਰਹਿੰਦਾ ਗਾ ਉਹ ਤੈਨੂੰ ਦਿੰਦਾ ਗਾ ਫਿਰ ਮੈਂ ਚੰਨੀ ਨੂੰ ਦੇ ਦਿੰਦੇ ਆ ਹਾਂ ਚੰਨੀ ਨੂੰ ਦੇ ਦੇ ਜਗ੍ਹਾ ਬਸ 4 ਪੈਸੇ ਵੱਧ ਬਣ ਜਾਣਗੇ ਆਪਾਂ ਨੂੰ ਆਹੋ ਇਹ ਤਾਂ ਫਿਰ ਰੋਜ਼ ਦਿਖਦੀ ਸੀ ਜੀ ਹਾਂ ਨਾਲੇ ਚੱਲ ਹੁਣ ਤਾਂ ਬੰਦਾ ਹੱਥ ਚਾ ਮੁੜ ਕੇ ਫਿਰ ਇਹ ਵੀ ਨਾ ਮੁੱਕਰ ਮੱਕਰ ਜੇ ਡਰ ਲੱਗਦਾ ਹੈਗਾ ਅੱਜ ਕੱਲ ਲੋਕ ਵੀ ਉਹ ਕਰਨ ਵਾਲੇ ਨੇ ਚੱਲ ਫਿਰ ਮੈਂ ਚੰਨੀ ਨੇ ਕਰ ਲੈਣਾ ਗੱਲ ਹਾਂ ਤੇ ਤਨਖਾਹ ਤੂੰ ਬਣਾ ਕੇ ਦੇਵਾਂ ਘੱਟੋਰ ਬਸ ਤੂੰ ਆਪਦਾ ਕੰਮ ਨਿਬੇੜ ਲੈ ਕੰਮ ਤਾਂ ਨਿਬੜ ਹੀ ਜਾਣਗੇ ਖਾਣਾ ਪੀਣਾ ਨਾ ਤੂੰ ਰੋਟੀ ਖਾਧੀ ਹੈ ਮੇਰੇ ਕੁਛ ਨਹੀਂ ਲੰਘਦਾ ਮੈਨੂੰ ਤਾਂ ਆਪਦੀ ਚਿੰਤਾ ਬਣੀ ਪਈ ਹੈ ਬਾਕੀ ਹਾਂ ਕੰਮ ਦੀ ਚਿੰਤਾ ਬਣੀ ਪਈ ਹੈ ਮੈਂ ਕੀ ਕਰਾਂ ਚੱਲ ਇਹ ਤਾਂ ਹੋ ਜੂ ਜਿਹੜੇ ਹੋ ਤਾਂ ਨਾ ਦੇ ਪੈਸੇ ਫੜ ਲਾਂਗੇ ਉਹਦੀ ਦੰਦਨ ਦਵਾਈ ਦਵਾ ਲਿਆਵਾਂਗੇ ਹਾਂ ਕਰ ਲਾਂਗੇ ਨਾ ਤੂੰ ਜਾ ਆ ਚੱਲ ਫਿਰ ਮੈਂ ਚੰਨੀ ਕੋਲ ਜਾ ਆਉਣਾਗਾ ਚੰਗਾ ਵੈਗਰੂ ਕੰਮ ਬਣ ਜੇ ਬਥੇਰਾ ਔਖਾ ਹੋਇਆ ਪਿਆ ਕੋਈ ਮੇਰਾ ਇਲਾਜ ਹੋ ਜੇ 4 ਪੈਸੇ ਬਣ ਜਾਣ ਇੱਕ ਥਾਂ ਜਗ੍ਹਾ ਵਿਕ ਜੇ ਲੈ ਆ ਗਏ ਤੁਸੀਂ ਹੋਰ ਲਿਆ ਪੈ ਹਾਂ ਪੈ ਬਾਪੂ ਵਰਗੇ ਠੀਕ ਸੀਗੇ ਹਾਂ ਠੀਕ ਸੀ ਬਾਪੂ ਵੀ ਠੀਕ ਸੀ ਬੇਬੇ ਵੀ ਠੀਕ ਸੀ ਪਾਣੀ ਲੈ ਕੇ ਦੇਵਾਂ ਨਹੀਂ ਪਾਣੀ ਦੀ ਲੋੜ ਨਹੀਂ ਉਹਨੂੰ ਪੀ ਕੇ ਆਇਆ ਚਾਹ ਤਾਂ ਵਧੀਆ ਕੀਤਾ ਬਾਪੂ ਨੇ ਤਾਂ ਦੂਜੇ ਤੇਰੇ ਖਾਤੇ ਚ ਪਾਤੇ ਪੈਸੇ ਤੇ ਕਹਿੰਦਾ ਆਪ ਤੈਨੂੰ ਨਕਦ ਦੇ ਦੇ ਜਿੰਨੇ ਮੰਗੇ ਸੀ ਉਨੇ ਹੀ ਹੋ ਗਏ ਨਾ ਸਾਰੇ ਪੂਰੇ ਹਾਂ ਹਾਂ ਪੂਰੇ ਹੋ ਗਏ ਉਹ ਕਹਿੰਦਾ ਤੁਸੀਂ ਆਹ ਤਾਂ ਵਧੀਆ ਕੀਤਾ ਤੁਸੀਂ ਹਾਂ ਕਹਿੰਦਾ ਨਾਲ ਪਾਣ ਕੇ ਚੱਲ ਜਵਾਕਾਂ ਦੇ ਕੰਮ ਆ ਜੂ ਕਹਿੰਦਾ ਤੁਹਾਡੇ ਤਾਂ 10 ਵੀ ਸਵੇ ਹੋ ਗਏ 10 ਇਹ ਉਧਰ ਹੋ ਗਏ ਤੁਹਾਡੇ 20 ਵੀ ਸਵੇ ਹੋ ਗਏ ਮੁੱਕਦੇ ਨਹੀਂ ਤਾਂ ਹੀ ਮੈਂ ਸੋਚਿਆ ਸੀਗਾ ਮੈਂ ਕਿਹਾ ਵੇ ਜੇ ਹੁਣ ਆਪਾਂ ਨੂੰ ਜਵਾਬ ਦੇਤਾ ਫੇਰ ਆਪਾਂ ਨੂੰ ਥਾਂ ਬਣਨਾ ਨਹੀਂ ਹੁਣ ਤਾਂ ਮੌਕੇ ਨਾ ਬਣਦਾ ਹੈਗਾ ਥਾਂ ਹਾਂ ਹੁਣ ਤਾਂ ਹਿਸਾਬ ਨੂੰ ਮਿਲਦਾ ਨਹੀਂ ਕਿ 2-3 ਲੱਖ ਨੂੰ ਵਿਸਵਾ ਹੋ ਜਾਂਦਾ ਘੱਟੋ 12-13 ਲੱਖ ਦੇ ਬਣ ਵਿਕਣਗੇ ਸਹੀ ਗੱਲ ਹੈਗੀ ਨਾ ਬਾਕੀ ਇਲਾਜ ਤਾਂ ਹੋ ਹੀ ਜਾਣਾ ਹੈ ਫਿਰ ਇੱਧਰ ਆਪਣਾ ਕੰਮ ਖੁੰਝ ਜਾਂਦਾ ਹਾਂ ਤਾਂ ਇਹ ਵਧਣਗੇ ਪੈਸੇ ਮੋੜ ਦਾਂਗੇ ਆਪਾਂ ਹਾਂ ਮੋੜ ਦਾਂਗੇ ਚੱਲ ਫਿਰ ਨਾ ਰੱਖੋ ਤੁਸੀਂ ਸਾਂਭ ਕੇ ਜਾਂ ਮੈਂ ਰੱਖਿਆ ਹੋਣੀ ਆ ਹਾਂ ਰੱਖਦੇ ਆ ਸਾਂਭ ਕੇ ਕੰਨੀ ਆਇਆ ਕਿੰਨਾ ਹਜੇ ਹੋਇਆ ਨਹੀਂ ਠੀਕ ਕਿੱਥੇ ਠੀਕ ਆਪਰੇਸ਼ਨ ਕਰਾਂ ਫੇਰ ਹੀ ਠੀਕ ਹੋਵਾਂਗੇ ਕਰਾਲਾ ਜਿਹੜਾ ਕੰਮ ਕਰਾਉਣੇ ਕਰਾਉਣਾ ਫਿਰ ਕਿਆ ਵੇਟ ਕੀਤਾ ਗਾ ਮੁੜ ਕੇ ਵਾਧੇ ਵਧ ਜਾਂਦੇ ਆ ਉਹ ਡੇਟ ਦਿੱਤੀ ਹੋਈ ਨਾ ਡਾਕਟਰ ਨੇ ਉਹ ਡੇਟ ਦਾ 5 ਕਿ ਦਿਨ ਰਹਿੰਦੇ ਆ ਜੇ ਚਲ ਅੱਛਾ 5 ਤਰੀਕ ਦਿੰਦੇ ਆ ਹਾਂ ਹਾਂ ਚਲੋ ਉੱਥੇ ਕਿਹੜਾ ਕੱਦ ਦਾ ਆਪਰੇਸ਼ਨ ਹੁੰਦਾ ਅਗਰੀ ਦੇ ਹੁੰਦੇ ਪਰ ਵੱਡਾ ਹਸਪਤਾਲ ਲੱਗਦਾ ਫਿਰ ਆਈ ਹੁੰਦਾ ਹੈਗਾ ਹਾਂ ਤੇ ਮੈਂ ਤਾਂ ਉਹੀ ਆਇਆ ਸੀ ਕੰਮ ਹਾਂ ਤੇਰਾ ਕੀਤਾ ਹੋਇਆ ਕੰਮ ਕੀਤਾ ਤੇ ਕਾਗਜ਼ ਪੱਤਰ ਆਪਾਂ ਤਿਆਰ ਕਰਾ ਲਏ ਸੀ ਮੈਂ ਤੇ ਕੱਲ ਨੂੰ ਬੈਠੂਗੀ ਤਹਿਸੀਲਦਾਰ ਨਹੀਂ ਮੈਂ ਜਦੋਂ ਮਰਜ਼ੀ ਚੱਕਰੀ ਕੋਈ ਨਹੀਂ ਠੀਕ ਹੈ ਤੇ ਮੈਂ ਤੇਰੇ ਪੈਸੇ ਲੈ ਜਾ ਚੱਲ ਕੋਈ ਗੱਲ ਨਹੀਂ ਚੱਲ ਪੈਸੇ ਦੇ ਦੇਦਾ ਕੰਮ ਨਹੀਂ ਕਰਾ ਲੂੰਗਾ ਯਾਰ ਹਾਂਜੀ ਆਈ ਹਾਂ ਆਪ ਹੀ ਆਏ ਅੱਗੇ ਇਹ ਤਾਂ ਅੱਡ ਜਾਗਾ ਆ 3 ਲੱਖ ਦੀਆਂ ਗੁੱਟੀਆਂ ਤਨ ਆ 3 ਗੁੱਟੀਆਂ ਦੇ ਇਹਦੇ ਚ ਹਾਂ ਠੀਕ ਹੈ ਬਸ ਮੈਂ ਤਾਂ ਕੀ ਹੋ ਗਏ ਨੇ ਆ ਹਾਂ ਬੰਦ ਗੁੱਟੀਆਂ ਕਿੰਨੇ ਨਾ ਨਾ ਜੀ ਚਾਹ ਤਾਂ ਚਾਹ ਨਾਲ ਹੀ ਵੱਧ ਹੋ ਗਿਆ ਚਲ ਇੰਨੇ ਕਰਾ ਕਰਾ ਅਸੀਂ ਆ ਤੇ ਉਹ ਕਰਾਉਂਦੇ ਹੋ ਜਾਣ ਤਾਂ ਠੀਕ ਹੋ ਜਾਊਗੀ ਹਾਂ ਦਵਾਈ ਦਵਾ ਦੇ ਹੁੰਦੇ ਠੀਕ ਹੈ ਹਾਂ ਹਾਂ ਤੇ ਮੈਂ ਕੱਲ ਨੂੰ ਕਰਾਉਂਗੇ ਇਹ ਚੀਜ਼ ਫਿਰ ਹਾਂ ਕੱਲ ਨੂੰ ਕਰਾਵਾਂਗੇ
चलो ठीक है, चल मैं तेरे इसी करा के फिर ही जाऊंगा। तो लै के कई बार फिर कदर लग जाता, फिर औखा हो जाता गा, फिर नहीं अगला कहना लै के पैसे भज गया, मुड़ के ना नहीं करूंगा, अपने घर वाली गल आ गई। चल कोई गल नहीं, तू इलाज करा ला, कोई गल नहीं, एक दिन बाद चो जो कोई गल नहीं, चला आंदा कोई नहीं, जिम्मे तेन चंगा लगा करानी करानी आपां तां। हां जी मैं वाग गया, ठीक है, तैनूं दस्सू फिर आपां गल नहीं करा देंगे। बस ठीक है, ठीक है, चल ठीक है जी, धन्यवाद जी तुहाडा। ठीक, चल आ दा वधिया, फिकर निबड़िया आपां दा, चल आ चार पैसे वधिया बन जाणगे आपां दे। हां चल पैसे तां ओही गल, हत्था दी मैल है, आउंदे जांदी रहंदे ने। हां इह तां है, हां बणना बहुत औखा हैगा। होर जीत खड़ी हो? हाँ। वो काम ही बड़ा माड़ा हो गया। क्यों हो गया? चरने भाई तो पैसे ले गया खो के। कोई नहीं, आके मिल गया भाई। पता नहीं अपन दे घरों गया जदों। हाँ। पैसे लेके कहाँ राह च मैंने घेर लिया, ਕਹਿੰਦਾ ਖੋਕੇ ਲੈ ਗਈ ਨਾ। ਨਾ ਨਾ ਪਤਾ ਲੱਗਿਆ ਮੂੰਹ ਮਾ ਬੰਨੇ ਹੋਣਗੇ ਇਹ। ਪਤਾ ਨਹੀਂ ਯਾਰ, ਉਹ ਕਹਿੰਦਾ ਮੂੰਹ ਬੰਨੇ ਸੀ, ਕਹਿੰਦਾ ਮਿਲਟੀ ਮਾਰਿਆ ਥੱਪਾ ਮਾਰਿਆ ਉਹਦੀ ਲੈ ਖੋਕੇ, ਕਹਿੰਦਾ ਤਾਂ ਪਿੱਛੇ ਭੱਜਿਆ ਕਿੱਥੇ ਲਵੇ। ਇਹ ਤਾਂ ਬਾਲੇ ਮਾੜਾ ਕੰਮ ਹੋਇਆ। ਹੋਰ ਆਪਾਂ ਤਾਂ ਰਜਿਸਟਰੀ ਵੀ ਕਰਾਉਣੀ ਸੀ, ਅਜੇ ਰਜਿਸਟਰੀ ਵੀ ਬਾਕੀ ਰਹਿੰਦੀ ਪਿੱਛੀ ਪਈ ਆਪਣੀ ਤਾਂ ਬਾਦੀ ਦੀ ਵੀ। ਹੋਰ ਹੁਣ ਪਤਾ ਨਹੀਂ ਕਰਾਊਗਾ ਕਿ ਨਹੀਂ ਕਰਾਉਣਾ। ਤੇ ਫਿਰ ਹੁਣ ਕੀ ਹੋਇਆ, ਤੂੰ ਜਾ ਕੇ ਆਈ ਉਹਦੇ ਕੋਲੇ? ਉਹ ਜਾ ਕੇ ਤਾਂ ਆਊਂਗਾ, ਮੈਨੂੰ ਤਾਂ ਫੋਨ ਆਇਆ ਕਿਸੇ ਦਾ, ਉਹਨੂੰ ਦੱਸਿਆ ਕਹਿੰਦਾ ਆਹ ਗੱਲ ਹੋ ਗਈ ਉਹਦੇ ਨਾਲ, ਤੇ ਵਿਚਾਰੇ ਨੇ ਇਲਾਜ ਕਰਾਉਣਾ ਸੀ ਤੇ ਇਲਾਜ ਕਰਾਉਣ ਵਾਸਤੇ ਪੈ ਉਹ ਬਾਦੀ ਵੇਚੀ ਸੀ ਉਹਨੇ। ਉਹ ਤਾਂ ਉਹੀ ਤਾਂ ਗੱਲ ਹੈ, ਇਲਾਜ ਖਾਤਰ ਤਾਂ ਉਹ ਕਿੱਦੇ ਦਾ ਵਿਚਾਰਾ ਬਿਰ ਬਿਰ ਕਰਦਾ ਫਿਰਦਾ ਹੈ, ਉਹਦੇ ਪੈਸੇ ਹੀ ਲੱਗੀ ਜਾਂਦੇ ਨੇ ਗੇ, ਨਾ ਉਹ ਠੀਕ ਹੁੰਦੀ ਆ ਨਾ ਮਰਦਿਆਂ 'ਚ ਨਾ ਜਿਉਂਦਿਆਂ 'ਚ। ਹੋਰ ਉਹੀ ਇਹ ਇਕੱਲੇ ਸਹਾਰਾ ਯਾਰ, ਨਾ ਕੋਈ ਜਵਾਕ, ਜਵਾਕ ਕੋਈ ਹੋਵੇ ਬੰਦਾ ਫੇਰ ਵੀ ਸਰ ਜੇ। ਹਾਂ ਫੇਰ ਵੀ ਸਰ ਜੇ, ਸਹੀ ਗੱਲ ਹੈਗਾ। ਹਾਂ ਹੁਣ ਯਾਰ ਆ ਤਾਂ ਬਾਲਾ ਮਾੜਾ ਹੀ ਹੋਇਆ ਵਿਚਾਰੇ ਨਾਲ, ਇੰਨਾ ਸ਼ੁਕਰ ਆਪਣੇ ਤੋਂ ਤਾਂ ਲੈ ਗਿਆ। ਹੋਰ ਆਪਾਂ ਤੋਂ ਲੈ ਗਿਆ, ਉਹ ਕਿਸੇ ਕੰਮ ਵੀ ਨਹੀਂ ਆਏ, ਪੰਗਾ ਤਾਂ ਆਏ ਆ, ਹੁਣ ਜਾ ਕੇ ਪੁੱਛਣਾ ਪਊਗਾ ਜੀ, ਇੱਕ ਵਾਰੀ ਜੇ ਕਰਾ ਤੇ ਰਿਸ਼ਤੇ ਠੀਕ ਨਹੀਂ, ਬੰਦੇ ਪਾ ਕੇ ਕੰਮ ਕਰਾਉਣਾ ਪਊਗਾ। ਨਹੀਂ ਆਏ ਤਾਂ ਨਹੀਂ, ਖਰਾ ਉਹ ਮਾੜਾ ਹੈਗਾ, ਵਿਚਾਰਾ ਕਰਾ ਦੂਗਾ ਗੱਲ, ਕਰਾਉਣਾ ਇੱਧਰ ਫਸ ਗਿਆ ਕਸੂਤਾ। ਆਹ ਨਸ਼ੇ ਵਾਲਿਆਂ ਦਾ ਤਾਂ ਬਾਹਲਾ ਬੁਰਾ ਹਾਲ ਹੋਇਆ ਪਿਆ ਹੈ ਪਿੰਡ ਪਿੰਡ, ਇਹਦਾ ਕੋਈ ਸੜਦੇ ਹੀ ਨਹੀਂ ਗੇ, ਇਹ ਤਾਂ ਹੁਣ 500 ਦੇ ਨੋਟ ਨੂੰ ਵੀ ਆਏ ਸਮਝਦੇ ਜੇ 5000 ਹੁੰਦਾ। ਉਹ ਹੀ ਸਾ ਟਿੱਬੇ ਤੇ ਜਕਸੀਰ ਕੇ ਨਾਲੇ ਦਾਣੇ ਲੈ ਗਿਆ, ਨਾਲੇ ਸਿਲੰਡਰ ਲੈ ਗਿਆ, ਤੇ ਨਾਲ ਸਾਰੇ ਸਬਜ਼ੀਆਂ ਤੋੜ ਕੇ ਲੈ ਗਿਆ ਨਸ਼ੇ। ਉਹੀ ਤਾਂ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ, ਪਰਸੋਂ 'ਚ ਉੱਥੇ ਆਪਾਂ ਨੇ ਇਹਨਾਂ ਦੇ ਪਾਲੋ ਕੇ ਗੋਹੇ ਕੂੜੇ ਵਾਲੀ ਰੱਸ ਕੇ ਗਈ, ਕਹਿੰਦੀ ਚੱਕੀ 'ਚੋਂ ਆਟੇ ਹੀ ਲੈ ਗਿਆ, ਕਹਿੰਦੀ ਕੱਢ ਕੇ ਉੱਧਰ ਪਏ ਸੀ ਕਿਸੇ ਦੇ ਪੀਣਾ ਕੀਤਾ, 3-4 ਗੱਟੇ ਕਹਿੰਦੀ ਚੱਕ ਕੇ ਲੈ ਗਈ, ਤੇ ਬਾਲਿਆਂ ਵਾਲੀ ਗਊ ਸਾਲਾਂ 'ਚ ਲੈ ਢੱਠੇ ਹੋ ਖੋਲ ਕੇ ਲੈ ਗਏ, ਲੈ ਕੀ ਕਰੇਂਗੇ। ਪੁੱਛੋ ਹੀ ਨਾ, ਇਹ ਬਾਹਲਾ ਬੁਰਾ ਹਾਲ ਹੋਇਆ ਪਿਆ। ਚੱਲ ਮੈਂ ਤੁਹਾਨੂੰ ਚਾਹ ਪਾਣੀ ਲਿਆ ਕੇ ਦੇਵਾਂ। ਉਹ ਚਾਹ ਕਿੱਥੇ ਲੰਘਦੀ ਹੈ ਯਾਰ, ਕੁਛ ਨਹੀਂ ਹੁੰਦਾ, ਚਾਹ ਪੀ ਕੇ ਨਾ ਤੁਸੀਂ ਆਥਣੇ ਜੇ ਜਾ ਕੇ ਆਇਓ, ਔਰ ਪੁੱਛ ਕੇ ਆਇਓ ਵਿਚਾਰੇ ਦਾ ਹਾਲ ਚਾਲ, ਚੱਲ। ਹਾਂ ਹਾਂ ਆਪਣੇ ਜਾਨੀ ਲੁੱਟੇ ਗਏ, ਕੀ ਹੋ ਗਿਆ ਹੁਣ? ਮੈਂ ਪੈਸੇ ਲਿਆ ਸੀ ਕਿੰਨੇ ਤੋਂ, ਤੇ ਪੈਸੇ ਨਾ ਕੋਈ ਹੋ ਕੇ ਲੈ ਗਿਆ। ਹਾਏ ਵੀਰ ਬਾ, ਹਾਏ ਆ ਤਾਂ ਜਮੀ ਪੱਟੇ ਗਏ ਆਪਾਂ, ਹੋਰ ਕੀ ਬਣੂ, ਜਿਹੜੀ ਫੁੱਟ ਸੀ ਹੱਥ ਕੋ ਉੱਥੋਂ ਗਵਾ ਲਈ, ਹਾਏ ਕੀ ਕਰਤਾ ਤੂੰ। ਮੈਂ ਕੀ ਕਰਨਾ, ਜਿਹੜਾ ਕੁਛ ਕਰਦਾ ਪਰਮਾਤਮਾ ਹੀ ਕਰਦਾ ਗਾ। ਮੈਂ ਤਾਂ ਉਹਨੂੰ ਕਹਿੰਦਾ ਜੇ ਕੋਈ ਹਜੇ ਹੋਰ ਕਸਰ ਬਾਕੀ ਰਹਿੰਦੀ ਆ ਉਹ ਵੀ ਪੂਰੀ ਕਰ ਦੇ। ਹਾਏ ਰੱਬਾ, ਹਾਏ ਰੱਬਾ, ਹਾਏ ਹੁਣ ਕੀ ਬਣੂ, ਬਣਨਾ ਕੀ ਆ। ਉਹਦੇ ਵਿੱਚੋਂ ਆਮ ਥੋੜੇ ਪੈਸੇ ਮੈਂ ਅੱਡ ਪਾਲੇ ਸੀਗੇ, ਆਈ ਬੱਚੇ ਕੋਲ। ਹਾਏ ਰੱਬਾ, ਤੂੰ ਤਾਂ ਮੈਨੂੰ ਰੱਬ ਮੌਤ ਦਿੰਦਾ, ਇੱਕ ਪਾਸਾ ਤਾਂ ਹੋ ਜਾਂਦਾ ਸੁਣਨ ਤੋਂ ਪਹਿਲਾਂ। ਚਲੋ ਕੋਈ ਨਾ, ਹੁਣ ਆਈ ਤੂੰ ਆਹੋ ਕੱਲ ਇੱਕ ਗੱਲ ਦਿਵਾਲੀ, ਫਿਰ ਜਿਹੜਾ ਕੁਛ ਹੋ ਗਿਆ ਠੀਕ ਹੈ, ਤੇ ਜਿਹੜੀ ਗੱਲ ਪਰਮਾਤਮਾ ਮਨਜ਼ੂਰ ਹੁੰਦੇ ਆ ਨਾ ਉਹੀ ਹੁੰਦੇ ਆ। ਕਿਹੜਾ ਬਾਈ ਆ, ਆ ਗਿਆ ਆ ਗਿਆ, ਚੰਨੀ ਆਇਆ ਉਧਰ, ਮੈਂ ਬੜਾ ਬਾਹ ਜਾਇਆ ਚੰਗਾ। ਆਹੋ ਆ ਗਿਆ ਬਾਈ, ਆ ਗਿਆ। ਹੋਰ ਚੰਨੀ,
ਉਹ ਠੀਕ ਹੈ ਬਾਪੀ ਠੀਕ ਹੈ ਵਧੀਆ ਤੂੰ ਦੱਸ ਆਦਾ ਉਹ ਠੀਕ ਤਾਂ ਤੈਨੂੰ ਪਤਾ ਕਾਹਦੀ ਹੈ ਪੈਸੇ ਕਿਹੜੇ ਕੰਮ ਵਾਸਤੇ ਲੈਤੇ ਸੀਗੇ ਆ ਤਾਂ ਜਾ ਚੇਤੇ ਨਹੀਂ ਸੀ ਵੀ ਐਂ ਹੋ ਜਾਊਗਾ ਉਹ ਤਾਂ ਕੰਮ ਬਾਹਲਾ ਮਾੜਾ ਹੋਇਆ ਤੇ ਪਤਾ ਲੱਗਿਆ ਮਾੜਾ ਮੋਟਾ ਕੋਈ ਵਾਸਤੇ ਨਹੀਂ ਭੋਰਾ ਵੀ ਮੈਂ ਤਾਂ ਚੁੱਪ ਵਾਲੇ ਸਾਈਕਲ ਤੇ ਵਧੀਆ ਜਾਈ ਜਾਂਦਾ ਚੜਿਆ ਸੀ ਐਂ ਫੜਿਆ ਸੀਗਾ ਮਗਰੋਂ ਆਇਆ ਆਈ ਫੜ ਕੇ ਲੈ ਗਿਆ ਤੇ ਥਾਣੇ ਰਾਬਟਾ ਦਿੱਤੀ ਉਹ ਹੁਣ ਤਾਂ ਰਾਬਟਾ ਦੇ ਨਾ ਦੇ ਹੁਣ ਹੁਣ ਕਿਹੜਾ ਵਾਪਸ ਆਉਂਦੇ ਦਿਨ ਪਤਾ ਦੇਗਾ ਬਾਅਦ ਤਾਂ ਗੱਲ ਹੀ ਆ ਇੱਕ ਵਾਰੀ ਰਾਬਟਾ ਤਾਂ ਦੇ ਹੈਲੋ ਹਾਂ ਠੀਕ ਆ ਹੁਣ ਆ ਗਿਆ ਗੱਲ ਐਂ ਸੀ ਉਹ ਹੋਇਆ ਤਾਂ ਕੰਮ ਬਹੁਤ ਮਾੜਾ ਤੇ ਨਾ ਦੇ ਠਾਣੇ ਰਾਬਟ ਕਈ ਵਾਰ ਫੜਿਆ ਜਾਂਦਾ ਨਾ ਚੋਰ ਚੱਲ ਜੇ ਤੂੰ ਕਹਿਣਾ ਮੈਂ ਜਾ ਆਊਂਗਾ ਜਾਣ ਦਾ ਤਾਂ ਕਿੱਡੀ ਗੱਲ ਹੈ ਇੱਕ ਵਾਰੀ ਰਾਬਟ ਤੇ ਦੇ ਕੇ ਆ ਚੱਲ ਮੈਂ ਜਾ ਆਊਂ ਥਾਣੇ ਜੀ ਤਾਂ ਹੋਰ ਚਾਹ ਪੀਂਗਾ ਘੁੱਟ ਚਾਹ ਤੇ ਬਸ ਤੇ ਉਹ ਤਹਿਸੀਲਦਾਰ ਨੇ ਕਾਗਜ਼ ਪੱਤਰ ਉਹ ਦੂਜੇ ਤਿਆਰ ਕੀਤੇ ਤਹਿਸੀਲਦਾਰ ਨੇ ਵੀ ਆਉਣੇ ਕੱਲ੍ਹ ਨੂੰ ਕਿਵੇਂ ਕਰਾਉਣਾ ਰਜਿਸਟਰੀ ਹੁਣ ਹਾਂ ਕਰਾ ਦੇ ਉਹਦਾ ਜਿਹੜੀ ਹੈਗੀ ਉਹ ਤਾਂ ਮੇਰੇ ਕਰਮ 'ਚ ਹੋਇਆ ਤੈਨੂੰ ਥੋੜ੍ਹੀ ਆ ਐਂ ਤੈਨੂੰ ਪਤਾ ਹੈਗਾ ਆਪਾਂ ਨਾਲੇ ਜੇ ਮੈਨੂੰ ਤਾਂ ਜਦੋਂ ਕਹਿਤਾ ਜਦੋਂ ਮਰਜ਼ੀ ਬੁਲਾ ਲਈ ਜਦੋਂ ਕਾਗਜ਼ ਪੱਤਰ ਤਿਆਰ ਹੋ ਗਏ ਮਾੜਾ ਫੋਨ ਲਾ ਲਈ ਮੈਂ ਤਾਂ ਉਹਦੇ ਆ ਜਾਊਂਗਾ ਉਹ ਤਿਆਰ ਹੀ ਆ ਉਹ ਫੋਨ ਆਏ ਸੀ ਉਹਦਾ ਹੀ ਆਏ ਸੀ ਅੱਛਾ ਕਹਿੰਦਾ ਵੀ ਕੱਲ੍ਹ ਨੂੰ ਆਇਓ ਤਹਿਸੀਲਦਾਰ ਨਹੀਂ ਆਊਗੀ ਕੱਲ੍ਹ ਨੂੰ ਕਰ ਦਿਆਂਗੇ ਬਸ ਫਿਰ ਚੱਲ ਠੀਕ ਹੈ ਹਾਂ ਹੋਰ ਦੱਸ ਪਰ ਠੀਕ ਹੈ ਮੈਂ ਤਾਂ ਹੀ ਪੁੱਛਣ ਆਇਆ ਸੀ ਚੱਲ ਕੋਈ ਗੱਲ ਨਹੀਂ ਮੈਂ ਚੱਲ ਪਤਾ ਲਿਆ ਜੀ ਪਤਾ ਬਸ ਹੁਣ ਆਏ ਚੱਲ ਚੰਗੀ ਗੱਲ ਆ ਤੂੰ ਆ ਗਿਆ ਪਰ ਇਹ ਕੱਲ੍ਹ ਜਾ ਤੇ ਇੱਥੇ ਹੁੰਦੀ ਕੋਈ ਗੱਲ ਨਹੀਂ ਹੁਣ ਤਾਂ ਮਾਰ ਜਿਹੜੇ ਤੂੰ ਥੋੜ੍ਹੇ ਜਿਹੇ ਪੈਸੇ ਨਹੀਂ ਦਿੱਤੇ ਸੀਗੇ ਬੈੱਡ ਪਾਇਆ ਉਹ ਹੀ ਰਹਿ ਗਏ ਜੇਬ 'ਚ ਕੁਦਰਤੀ ਤੇ ਨਹੀਂ ਦੂਜੇ ਦਾ ਸਾਰੇ ਲੈ ਗਏ ਝੋਲੇ ਸੀਗੇ ਜਿਹੜੇ ਅੱਜ ਕੱਲ੍ਹ ਨਸ਼ੇੜੀ ਹੈ ਨਾ ਨਸ਼ਾ ਗਲੀ ਗਲੀ ਫਿਰਦਾ ਉਹ ਬਸ ਡਿਪੈਂਡ ਹੋਇਆ ਪਿਆ ਉਹਦਾ ਘਰ ਘਰ ਕਹਿੰਦੇ ਆਪ ਦੇਖ ਹੀ ਜਾਂਦਾ ਨਸ਼ੇ ਵਾਲੇ ਵੀ ਸਪਲਾਈ ਕਰਨ ਲੱਗ ਗਏ ਬਹੁਤ ਮਾੜਾ ਹਾਲ ਹੋਇਆ ਪਿਆ ਆਪਾਂ ਦਾ ਤਾਂ ਮਾੜਾ ਹੀ ਇਦੋਂ ਮਾੜਾ ਕੀ ਹੋਊਗਾ ਚਲ ਕੋਈ ਗੱਲ ਨਹੀਂ ਮੈਂ ਆ ਜਾਊਂ ਕੱਲ੍ਹ ਨੂੰ ਜਦੋਂ ਤੂੰ ਕਹੇਗਾ ਠੀਕ ਕਰ ਲਾਂਗਾ ਆਪਾਂ ਠੀਕ ਹੈ ਉਹ ਇਹਦੇ 'ਚ ਤੇਰਾ ਕੀ ਕਸੂਰ ਆ ਚੰਨੀ ਅਸੀਂ ਤਾਂ ਮੇਥੋਂ ਖੋਹੇ ਗਏ ਆ ਹੁਣ ਐਂ ਥੋੜ੍ਹੇ ਜਿਹੇ ਮੇਥੋਂ ਪੈਸੇ ਖੋਹੇ ਗਏ ਤੇ ਤੈਨੂੰ ਮੈਂ ਕਹਿ ਦੂੰਗਾ ਵੀ ਮੈਂ ਤੇਰੇ ਨਾਲ ਨਹੀਂ ਕਰਾਉਂਦਾ ਜਿਹੜੀ ਚੀਜ਼ ਤੈਨੂੰ ਦੇਤੀ ਸੋ ਦੇਤੀ ਪਰ ਕਿਤੇ ਨਾ ਕਰਾ ਦੇਣਗੇ ਸਾਡੇ ਕਰਮ ਸਾਡੇ ਨਾਲ ਰਹਿ ਗਏ ਭਾਈ ਹੋਰ ਕੀ ਹੈ ਮੈਂ ਦੱਸ ਤੈਨੂੰ ਕੀ ਬਣਾ ਕੇ ਦੇਵਾਂ ਹੁਣ ਹੋ ਬਾਹਰ ਕਿਵੇਂ ਆਇਆ ਸੀ ਮੁੰਡਾ ਚੰਨੀ ਉਹ ਚੰਨੀ ਆਇਆ ਸੀ ਉਹ ਤਾਂ ਹੀ ਕਹਿੰਦਾ ਸੀ ਕਹਿੰਦਾ ਚੱਲ ਪਤਾ ਲੱਗ ਜਾਂਦਾ ਗਾ ਮਾੜਾ ਕੰਮ ਹੋਇਆ ਮੈਂ ਫਿਰ ਜਿਹੜਾ ਹੋ ਗਿਆ ਠੀਕ ਆ ਵੀ ਚੱਲ ਥਾਂ ਨੂੰ ਕਹਿੰਦਾ ਸੀਗਾ ਅਗਲੇ ਨੂੰ ਆਇਆ ਹੁੰਦਾ ਕਿਤੇ ਪੈਸੇ ਖੋਹੇ ਗਏ ਕਿਤੇ ਨਾ ਲਵਾਵੇ ਮੈਂ ਕਿਹਾ ਭਾਈ ਸਾਡੇ ਕਰਮ ਤਾਂ ਸਾਡੇ ਨਾਲ ਆ ਗਏ ਅਸੀਂ ਤਾਂ ਤੇਰੇ ਨਾਲ ਲਵਾ ਦੇ ਕੱਲ੍ਹ ਨੂੰ ਮੈਂ ਕੋਈ ਚੱਕਰ ਵਾਲੀ ਗੱਲ ਨਹੀਂ ਠੀਕ ਹੈ ਉਹਦਾ ਜਿੱਤੂ ਤਾਂ ਦਿੱਤੇ ਹੈਗੇ ਤੇਰੇ ਤਾਂ ਇਹਦੇ 'ਚ ਕੀ ਕਸੂਰ ਆ ਹਾਂ ਤੇ ਚੱਲ ਕੋਈ ਤੂੰ ਦੱਸ ਸਕਦਾ ਚੱਲ ਜਿਹੜਾ ਚੱਲੀ ਜਾਊਗਾ ਤੂੰ ਐਂ ਕਰ ਜੇ ਨਹੀਂ ਰੋਟੀ ਖਾਣੀ ਨਾ ਜਾਂ ਤਾਂ ਪੀਸ ਲਿਆ ਕਰਨਾ ਗਾ ਕੋਈ ਨੀ ਚੱਲ ਤੂੰ ਆਹੋ ਕਰ ਫਿਰ ਮੈਂ ਤੈਨੂੰ ਪੀਸ ਲਿਆ ਦਿੰਦਾ ਹੋਰ ਕੀ ਆ ਪੀਸ ਖਾ ਲਈ ਤੂੰ ਠੀਕ ਆ ਆਹੋ ਐਂ ਤਾਂ ਚੱਲੇ ਜਾਣਗੇ ਜਿਹੜਾ ਕੁਛ ਹੋ ਗਿਆ ਠੀਕ ਆ ਮਰਿਆ ਤਾਂ ਜਾਂਦਾ ਨੀ ਗਾ ਹੁਣ ਖਾਣਾ ਤਾਂ ਹੈਗਾ ਹੀ ਆ ਆਏ ਜੇ ਕਿਉਂ ਪਾਈ ਨੇ ਸਿੱਧੋ ਕੀ ਪਾਈ ਆ ਤੁਸੀਂ ਹੈ ਕੀ ਹੋ ਗਿਆ ਹਾਏ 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 ਹੱਥ ਵੀ ਠੰਡੇ ਕੀ ਹੋ ਗਿਆ ਸਾਨੂੰ ਬੋਲਦੇ ਕਿਉਂ ਨਹੀਂ ਹਾਏ ਬੋਲਦੇ ਕਿਉਂ ਨਹੀਂ ਹਾਏ ਰੱਬਾ ਕੀ ਹੋ ਗਿਆ ਬਾਪੂ ਚੰਨੀ ਨੂੰ ਪਤਾ ਨੀ ਕੀ ਹੋ ਗਿਆ ਆਇਓ ਕਰੋ ਜਲਦੀ ਹਾਂ ਬਾਪੂ ਹਾਏ ਰੱਬਾ ਰੱਬਾ ਸਾਡੇ ਨਾਲ ਹੀ ਹੈ ਜੇ ਕੁਛ ਕੀ ਹੈ ਬਾਈ ਕੀ ਗੱਲ ਹੋ ਗਈ ਬਸ ਪੁੱਛੋ ਹੀ ਨਾ ਕੀ ਹੋਇਆ ਤਾਂ ਤਾਂ ਵੀ ਕੀ ਗੱਲ ਹੋ ਗਈ ਤਾਂ ਪੂਰਾ ਹੋ ਗਿਆ ਟੈਕ ਹੋ ਗਿਆ ਨੂੰ ਟੈਕ ਹੋ ਗਿਆ ਭਾਈ ਫਿਰ ਆ ਡਾਕਟਰ ਨੂੰ ਦਿਖਾਓ ਕਿਸੇ ਨੂੰ ਡਾਕਟਰ ਨੂੰ ਬਾਈ ਮਰੇ ਪਏ ਨੂੰ ਹੁਣ ਕਿੱਥੇ ਲੈ ਜਾਵਾਂ ਚੱਕ ਕੇ ਅੱਛਾ ਜੀ ਬੜਾ ਮਾੜਾ ਕੰਮ ਹੋ ਗਿਆ ਇਹ ਤਾਂ
ਰੱਬ ਨੇ ਤਾਂ ਬੜੀ ਬੁਰੀ ਕੀਤੀ ਆ ਸਾਡੇ ਨਾਲ। ਉਹ ਭਾਈ ਤਾਂ ਕਹਿੰਦਾ ਕੀ ਪਤਾ ਹੁਣ ਯਾਦ ਨਹੀਂ ਚੇਤੇ ਨਹੀਂ ਤਾਂ ਕੱਲ ਮੇਰੇ ਕੋ ਚੰਗਾ ਭਲਾ ਜਾ ਕੇ ਪਤਾ ਲੈਣ ਗਿਆ ਸੀ ਕਹਿੰਦਾ ਰਿਟਰੀ ਕਰਾਵਾਂ ਕਰਕੇ ਮਹਾਂ ਕਰਾਵਾਂਗੇ ਕਾਹੇ ਕਾਹੇ ਬੰਦੇ ਦਾ ਐਂ ਹੁੰਦਾ ਭਾਈ ਕੀ ਤਾਂ ਕਿਹੜੇ ਕਿਹੜੇ ਕੁਛ ਹੋ ਜੇ ਤੇ ਭਾਈ ਫਿਰ ਜਿਹੜਾ ਕੁਛ ਬਣਨਾ ਜੇ ਬਣ ਗਿਆ ਤਾਂ ਐਂ ਲੋਕ ਕਰਕੇ ਕੱਪੜਾ ਪਾਓ ਤੇ ਫਿਰ ਲੈ ਭਾਈ ਕਰਾ ਤੇ ਹੋਰ ਤੁਸੀਂ ਵੀ ਆਹ ਕਰੀ ਜਾਂਦੇ ਤੇ ਹੁਣ ਫਿਰ ਕੀ ਫਾਇਦਾ ਉਹ ਕਰਨ ਦਾ ਹੁਣ ਤਾਂ ਕੱਪੜਾ ਲਿਆ ਕੇ ਕੱਪੜਾ ਪਾਓ ਦੋ ਬੰਦੇ ਆ ਜਾਣਗੇ ਚੱਲ ਫਿਰ ਆਹੋ ਕਰਨਾ ਪਊ ਦੱਸਿਆ ਨਾ ਕਿਸੇ ਨੂੰ ਅਜੇ ਨਾ ਕਿਸੇ ਨੇ ਨਹੀਂ ਦੱਸਿਆ ਬਈ ਬਾਪੂ ਨੇ ਫੋਨ ਕੀਤਾ ਸੀ ਕੱਲਾ ਚੱਲ ਭਾਈ ਕੰਮ ਮੈਂ ਕਰਦਾ ਨਾ ਕੋਈ ਨਹੀਂ ਹੋਰ ਚਲੋ ਤੂੰ ਕੱਪੜਾ ਲਿਆ ਕੇ ਕੱਪੜਾ ਪਾ ਦੇ ਭਾਈ ਕੋਈ ਨੀ ਚਲ ਮੈਂ ਲਿਆਉਣਾ ਦੋ ਬੰਦੇ ਤੇ ਲਿਆ ਕੇ ਉਹ ਕਰ ਦਿੰਦੇ ਮੈਂ ਲਿਆਉਣਾ ਬੁਲਾ ਕੇ ਮੈਂ ਤੈਨੂੰ ਐ ਕਹਿੰਦਾ ਸੀ ਤੂੰ ਨਹਾ ਨਹੂ ਲੈਂਦੀ ਹੁਣ ਉੱਠਾ ਤਾਂ ਜਾਂਦਾ ਨੀ ਬੀਤੀ ਤਾਂ ਪਈ ਆ ਮੈਂ ਕਿਹੜਾ ਨਹਾਉਣ ਸੋਚਦਾ ਪੂਰਾ ਫਿਰਿਆ ਨੀ ਜਾਂਦਾ ਜੇ ਸਿਹਤ ਚੰਗੀ ਹੋਵੇ ਮਾੜਾ ਮੋਟਾ ਫਿਰ ਹੀ ਨਹਾਤਾ ਜਾਵੇ ਉਹ ਤਾਂ ਠੀਕ ਹੈ ਤਾਈ ਆਵਾਜ਼ ਜੀ ਕਿਹੜੀ ਮਾਰੀ ਹੈ ਕਿ ਮੈਂ ਤਾਂ ਠੀਕ ਹੈ ਠੀਕ ਹੈ ਜੀ ਠੀਕ ਹੈ ਵਧੀਆ ਬਾਈ ਤਾਈ ਤੂੰ ਦੱਸ ਹੁਣ ਕਿਵੇਂ ਆ ਠੀਕ ਹੈ ਉਹ ਤਾਂ ਮੈਂ ਤਾਂ ਜਿਹੋ ਜੀ ਹੈਗੀ ਆ ਤੇਰੇ ਸਾਹਮਣੇ ਆ ਕਿਉਂ ਪਿਆ ਨਹੀਂ ਦਵਾਈ ਨਾਲ ਫਰਕ ਹੋਣਾ ਨਾ ਪੁੱਤ ਕੁਝ ਨਹੀਂ ਫਰਕ ਪਿਆ ਹੈਗਾ ਮੇਰਾ ਤਾਂ ਪੁੱਤ ਜਿਵੇਂ ਹੈਗਾ ਹੈ ਠੀਕ ਹੈ ਪਰ ਆ ਤੇਰੇ ਨਾਲ ਬਹੁਤ ਵੱਡਾ ਕੰਮ ਹੋ ਗਿਆ ਬਹੁਤ ਚੱਕੋ ਤੇਰਵੀ ਹੋ ਗਈ ਪੁੱਤ ਬਹੁਤ ਦੁੱਖ ਲੱਗਿਆ ਸਾਨੂੰ ਵੀ ਬਸ ਪੁੱਛੀ ਨਾ ਤਾਈ ਇਹੋ ਜੀ ਤਾਂ ਕਿਸੇ ਨਾਲ ਹੋਵੇ ਨਾ ਹਾਂ ਪਰਮਾਤਮਾ ਨੇ ਭੜਕਾ ਕੇ ਮਾਰਿਆ ਉਹੀ ਗੱਲ ਕੀ ਗੱਲ ਹੋ ਗਈ ਸੀ ਪੁੱਤ ਐਡਾ ਜਿਹੜਾ ਹੋ ਗਿਆ ਕੰਮ ਇੱਕਦਮ ਤਾਈ ਟੈਕ ਦੀ ਤਾਂ ਸ਼ਿਕਾਇਤ ਉਹਨੂੰ ਪਹਿਲਾਂ ਹੀ ਸੀਗੀ ਅੱਛਾ ਬਸ ਫਿਰ ਤਾਂ ਤੜਕੇ ਜਦੋਂ ਮੈਂ ਜਾ ਕੇ ਦੇਖਿਆ ਤੇ ਤਾਂ ਆਈ ਪਿਆ ਸੀ ਜਿਵੇਂ ਬੁਲਾਇਆ ਚਲਾਇਆ ਬਸ ਜਮੀ ਫਿਰ ਤਾਂ ਪੂਰਾ ਹੀ ਹੋਇਆ ਪਿਆ ਸੀ ਪੁੱਤ ਬਹੁਤ ਹੀ ਮਾੜਾ ਕੰਮ ਹੋ ਗਿਆ ਕੱਲੀ ਕਹਿ ਰਹੀ ਰਹਿ ਗਈ ਜਮੀ ਕੋਈ ਜਵਾਕ ਜੱਲਾ ਹੁੰਦਾ ਫੇਰ ਵੀ ਸੌਖਾ ਸੀ ਤੈਨੂੰ ਹੋਰ ਤਾਈ ਫਿਰ ਸਾਰਾ ਤਾਂ ਹੋਇਆ ਰਹਿੰਦਾ ਚੱਲ ਆਡਣ ਲੱਗੀ ਰਹਿੰਦੀ ਉਹੀ ਗੱਲ ਕੱਲੀ ਜਿੰਦ ਦੀ ਜਾਣ ਕੀ ਕਰੇ ਸਾਰਾ ਦਿਨ ਕੀ ਕਰੇ ਜਾਵੇ ਪੁੱਤ ਕੰਧਾ ਕੌਣ ਆ ਜੋਗਰਾ ਰਹਿ ਜਾਂਦਾ ਕੱਲਾ ਬੰਦਾ ਉਹੀ ਤਾਂ ਹੈਗਾ ਮੈਂ ਖਤਾਈ ਦਾ ਪਤਾ ਲੈ ਕੇ ਆਉਣੀ ਹੈ ਮੈਂ ਤਾਈ ਨੂੰ ਪੁੱਛ ਕੇ ਆਉਣੀ ਹੈ ਵੀ ਉਹ ਪਲਾਟ ਦਾ ਕਿਵੇਂ ਕਰਨਾ ਲਵਾਓਗੇ ਨਾ